Guru Sat Sang Jeev Sangat Har Parvase Jiyo. Vaheguru Ji Ka Khalsa, Vaheguru Ji Ki Fateh. Sat Sang Ji, Asi Samagam Kyon Manane Hain? Ya Koi Bhi Gurdwara Koi Program Kyon Karne Hain? Is karke karne aap apne man nu haluna den vaste ke he mana is duniya de ae drishtman de chakkar de vich tu fasan nahi aaya is drishtman nu jehda chala reha ohde naal milan aaya tu roz shaam nu rehras paane pai prapat manukh de huriya Govind Milad ki eh teri bariya. Roj asi kehni haan ke asi is sansaar de vich Maharaj keh rahe ne tu Parmatma nu milan vaste aaya eh tera dheh aa. Jis kad ditta Maharaj ne ehn mohar laati pai prapat manukh dhariya te insaan di juni mili aa. تو گوبند ملن کے اے تیری بریا اے تیری ہونا نشانی یا تیرا ایم یا تیرا گول یا تیرا دے یا کہ تُو پرماتما دے نال جڑ جیدے ماندے وچ اے نہیں آندا گرمکھو غصہ نہ کرنا او انسان نہیں ہے او اجے ہواں ہواں हवान दी जोने च एनिमल किंगडम दे जी पिया होया ओके के उन्होंने पशुओं को ही नहीं पता होता पशुओं जैसे सामने चारा है उधर नर्चन देने जितने कोई होर कोई उधर नर्चन देने उन्हें उन्हें दे बेचे बुद्धि नहीं है कैसी परमात्मा न मिलना पर इंसान दे बेच ये महाराज ने दर्शया कि अगर तुसी ये दिल से नहीं लिया होगे ऐ जन्म दे वे जैसी परमात्मा नाल जोड़ना है ये जन्म तुम्हारे लेखे और ये जन्म इस कारण के मिलिया के परमात्मा नू मिलन वास्ते अगर ये नहीं कर दे तो महाराज ने बड़ी एक तोक बड़ी ठाणू ऐ ठोकर मार मत दसिया करतूत पशु की मान जात तेरी तेरा है ते तू मानस इंसान है पर करतूतां तेरिया पशु वर्गिया ने गुरमुखो ये सानू सीरियसली सोचना चाहिए क्यों कट्ठे होने आया हो जे दीवाना विच रोज सवेरे बाणी शाम नू बाणी पढ़ने आ हुण सवाल यह है कि किन्निया कदा यह प्रेम है कि यह जन्म के विच असी परमात्मा नाल महाराज मेहर करे परमात्मा नाल जुड़िए परमात्मा मिलिए मैं कहा जिन्हां दे अंदर यह विराग आंदा मैं उन्होंने चरण धो धो के पीना मैं उन्होंने मग्गे मत्था टेकांगा थान्यो तुसी तुहाडे अंदर यह विराग आया गुरमुख विन विराग ना छूटे समाया यह माया जिहड़ी है ना तुहाडे इर्द गिर्द लगी हुई माया सारे किस्म की माया पैसे की माया धन दौलत की माया तरक्की है जो अहदे होंगे ने कई जो अगले अफसर बड़े बड़े बने हुए ने वो अपने उस समय के वो भी माया के उन्होंने रब भुलिया हो ऐ बड़े बड़े पॉलिटिशियन जड़े ने बाहर सारे सारे ए भी वे भुले हुए ने परमात्मा का वाल ध्यान उन्होंने ही होगा भावें पॉलिटिशियन होवे राजा होवे भावें कुछ होवे अगर उसके अंदर प्रेम होएगा कि मैं ये जन्म सफला करना है तो गुरमुखो फिर गरीब तो लै के राजे तक बड़े बड़े लीडर तक भी वो रब ना मिल सकते क्योंकि काम जरा करना तुसी किस पोजिशन से भी हो परमात्मा ने समझ के करना कि महाराज ने मैं ड्यूटी दी है मैं करनी है तो महाराज कहते ने बिन विराग ने छूट समाया विराग ता आंदा एक तो सुते विराग हों
ਆਪਣੇ ਆਪ ਵਿਰਾਗ ਪਿਛਲੇ ਜਨਮ ਦੀ ਕਮਾਈ ਹੁੰਦੀ ਆ ਅਤੇ ਉਹ ਕਮਾਈ ਜਾਗਦੀ ਹੈ ਤਾਂ ਉਹਨੂੰ ਉਹਦਾ ਮਨ 'ਚ ਆਉਂਦਾ ਆ ਕਿ ਮੈਂ ਕੀ ਕਰ ਰਿਹਾ, ਕੀ ਐਵੇਂ ਜਾਇਆ ਕਰ ਰਿਹਾ ਆਪਣਾ ਟਾਈਮ, ਮੈਂ ਪਰਮਾਤਮਾ ਨੂੰ ਕਿਉਂ ਨਾ ਮਿਲਾਂ, ਮੈਂ ਉਹਨੂੰ ਕਿਉਂ ਨਾ ਯਾਦ ਕਰਾਂ। ਇਹ ਸੁਧੇ ਵਿਰਾਗ ਹੁੰਦਾ, ਉਹਦੇ ਬੰਦੇ ਅੰਦਰ ਵਿਰਾਗ ਆਉਂਦਾ ਆ। ਔਰ ਇਹ ਵਿਰਾਗ ਸੀ ਸੰਤ ਅਤਰ ਸਿੰਘ ਮਹਾਰਾਜ ਵਿੱਚ। ਸੰਤ ਅਤਰ ਸਿੰਘ ਮਹਾਰਾਜ ਚਾਰ ਯੁੱਗ ਦੇ ਬ੍ਰਹਮ ਗਿਆਨੀ ਆਏ ਸਨ, ਉਹ ਤਾਂ ਜਗਤ ਨੂੰ ਤਾਰਨ ਆਏ ਸਨ, ਉਹ ਤਾਂ ਪਹਿਲੇ ਹੀ ਬ੍ਰਹਮ ਗਿਆਨੀ ਸਨ, ਪੈਦਾ ਹੁੰਦੇ ਹੀ ਬ੍ਰਹਮ ਗਿਆਨੀ ਸਨ। ਮਗਰ ਉਹਨਾਂ ਨੇ ਪੂਰਨੇ ਪਾਏ ਸਾਨੂੰ ਇਹ ਕਰਕੇ ਆਪਣਾ ਨਾਮ ਬਾਣੀ ਜਪ ਕੇ। ਔਰ ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਨੇ ਜੋ ਮਾਡਰਨ ਐਜੂਕੇਸ਼ਨ ਨੂੰ, ਜੋ ਅੱਜ ਕੱਲ੍ਹ ਦਿੱਤੀ ਜਾਂਦੀ ਅੰਗਰੇਜ਼ੀ ਨੂੰ, ਆਪਣੀ ਵਿੱਦਿਆ ਨਾਲ ਹਿੰਦੁਸਤਾਨ ਦੀ ਜਿਹੜੀ ਐਜੂਕੇਸ਼ਨ ਆ ਉਹਨੂੰ ਕਹਿੰਦੇ ਵਿੱਦਿਆ, ਉਹ ਦੋਨੋਂ ਜੋੜ ਕੇ ਉਹਨਾਂ ਨੇ ਉਹ ਸਕੂਲ ਖੋਲ੍ਹੇ, ਕਾਲਜ ਖੋਲ੍ਹੇ। ਔਰ ਹਰ ਜੋ ਐਜੂਕੇਸ਼ਨ ਕਾਨਫਰੰਸ ਹੁੰਦੀ ਸੀ ਉਹਦੀ ਪ੍ਰਧਾਨਗੀ ਕਰਦੇ ਸੀ। ਉਹਨਾਂ ਨੇ ਮਸਤੂਆਣੇ, ਤੁਸੀਂ ਹੁਣ ਤਾਂ ਉਹ ਬਹੁਤ ਬੜਾ ਵੱਧ ਗਿਆ, ਪਹਿਲੇ ਦੇਖਦੇ ਤਾਂ ਗੁਰਦੁਆਰਾ ਛੋਟਾ ਜਿੰਨਾ ਸੀ, ਸੰਜੀ ਮਹਾਰਾਜ ਨੇ ਗੁਰਦੁਆਰਾ ਛੋਟਾ ਜਿੰਨਾ ਬਣਾਇਆ। ਔਰ ਲੜਕਿਆਂ ਦਾ ਸਕੂਲ ਬਹੁਤ ਵੱਡਾ ਬਣਾਇਆ, ਲੜਕੀਆਂ ਦਾ ਕਾਲਜ ਬਹੁਤ ਵੱਡਾ ਬਣਾਇਆ, ਲੜਕਿਆਂ ਦਾ ਕਾਲਜ ਬਹੁਤ ਵੱਡਾ ਬਣਾਇਆ। ਸੰਜੀ ਮਹਾਰਾਜ ਦਾ ਇਹ ਆਸ਼ਾ ਸੀ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਗਰ ਅਸੀਂ ਇਹਨਾਂ ਨੂੰ ਉਪਦੇਸ਼ ਦਿਆਂਗੇ, ਨਾਲ ਨਾਲ ਪੜ੍ਹਾਈ ਕਰਾਂਗੇ, ਕਿਉਂਕਿ ਤੁਹਾਨੂੰ ਕਹੀਏ ਨਾ ਤੁਸੀਂ ਆਪਣੇ ਮੁੰਡੇ ਕੁੜੀ ਨੂੰ ਸਾਡੇ ਕੋਲ ਭੇਜੋ, ਅਸੀਂ ਬੜੂ ਸਾਹਿਬ ਭੇਜੋ, ਅਸੀਂ ਉਹਨੂੰ ਚੰਗਾ ਗੁਰਸਿੱਖ ਬਣਾਵਾਂਗੇ, ਚੰਗਾ ਸੰਤ ਮਹਾਤਮਾ ਬਣਾਵਾਂਗੇ, ਸਾਰਾ ਕੁਛ ਦਿਆਂਗੇ ਉਹਨੂੰ ਇਹੋ ਜਿਹਾ ਬਣਾ, ਤੁਸੀਂ ਕੋਈ ਨਹੀਂ ਭੇਜੇ ਕੋਈ। ਅਗਰ ਅਸੀਂ ਕਹਾਂਗੇ ਇਹਨੂੰ ਚੰਗਾ ਪੜ੍ਹਾਵਾਂਗੇ, ਇਹ ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ, ਇਹ ਹੋਰ ਬਹੁਤ ਬਹੁਤ ਅੱਛੀ ਕੰਪਨੀ ਜਾਏਗਾ, ਤੁਸੀਂ ਫਟ ਫਟ ਭੇਜ ਦਿਓਗੇ। ਗੁਰਮੁਖ ਇਹ ਕੋਈ ਵਿਰਲਾ ਪਾਗਾਂ ਵਾਲਾ ਮੈਂ ਕਿਹੜਾ ਪਰਿਵਾਰ ਹੈ ਜਿਹਦੇ ਅੰਦਰ ਇਹ ਆਉਂਦਾ ਕਿ ਮੇਰੇ ਬੱਚੇ, ਮੈਂ ਵੀ ਪਰਮਾਤਮਾ ਜੁੜਾਂ ਅਤੇ ਮੇਰੇ ਬੱਚੇ ਵੀ ਉਹਦੇ ਨਾਲ ਜੁੜ। ਤਾਨਿਆ ਮੈਂ ਜਿਸ ਪਰਿਵਾਰ ਦੇ ਵਿੱਚ ਇਹ ਆਉਂਦਾ ਆ ਮੈਂ ਉਹਦੇ ਅੱਗੇ ਮੱਥਾ ਟੇਕਣਾ, ਉਹ ਤਾਨਿਆ ਇਹਨੂੰ ਕਹਿੰਦੇ ਵਿਰਾਗੇ ਬਿਰਤੀ। ਮਹਾਰਾਜ ਕਹਿੰਦੇ ਬਿਨ ਵਿਰਾਗ ਨਾ ਛੂਟ ਇਸ ਮਾਇਆ, ਇਹ ਮਾਇਆ ਜਿਹੜੀ ਹੈ ਤੁਹਾਡੇ ਇਰਦ ਗਿਰਦ ਸਾਰੀ ਆ, ਇਹ ਵਿਰਾਗ ਤੋਂ ਬਗੈਰ ਨਹੀਂ ਛੁੱਟਦੀ। ਅਤੇ ਮਹਾਰਾਜ ਕਹਿੰਦੇ ਨੇ ਗੁਰਪ੍ਰਸ਼ਾਦੀ ਜਿਹਨਾਂ ਲਿਵ ਲੱਗ ਗਈ, ਗੁਰੂ ਦੀ ਕਿਰਪਾ ਨਾਲ ਜਿਹਨਾਂ ਨੂੰ ਲਿਵ ਲੱਗ ਗਈ ਹੈ ਪਰਮਾਤਮਾ ਨਾਲ ਅੰਦਰ, ਤੈਨੂੰ ਵਿੱਚੇ ਮਾਇਆ ਪਾਇਆ, ਉਹਨੂੰ ਮਾਇਆ ਡੰਗ ਨਹੀਂ ਮਾਰਦੇ, ਮਾਇਆ ਦੇ ਵਿੱਚੋਂ ਹੀ ਪਰਮਾਤਮਾ ਨਾਲ ਮਿਲ ਜਾਂਦਾ। ਹੁਣ ਰਾਜਾ ਜਨਕ ਵੱਡਾ ਰਾਜਾ ਸੀ, ਬਹੁਤ ਵੱਡਾ ਰਾਜਾ ਸੀ। ਲਓ ਇਹ ਬਾਣੀ 'ਚ ਵੀ ਸਾਡੇ ਦਾ ਭਗਤ ਵੱਡਾ ਰਾਜਾ ਜਨਕਿਆ ਗੁਰਮੁਖ ਮਾਇਆ ਵਿੱਚ ਉਦਾਸੀ, ਉਹ ਮਾਇਆ ਦੇ ਵਿੱਚ ਉਦਾਸੀ ਹੁੰਦਾ ਸੀ। ਉਹਨੂੰ ਇੱਕ ਛੋਟੀ ਜਿਹੀ ਕਹਾਣੀ ਆਉਂਦੀ ਆ ਕਿ ਉਹਦੇ ਕੋਲ ਬੜੇ ਇੱਥੋਂ ਤੱਕ ਸੁਖਦੇਵ ਨੂੰ ਭੇਜਿਆ ਆਪਣਾ ਰਿਸ਼ੀ ਉਹਨਾਂ ਦਾ ਪਿਓ ਨੇ ਉਹਦੇ ਕੋਲੋਂ ਗਿਆਨ ਲੈਣ ਵਾਸਤੇ। ਹੁਣ ਉਹਨੂੰ ਬੜੀ ਟੈਸਟ ਉਹਦੇ ਲੈ ਕੇ ਉਹਦੇ ਗਿਆਨ ਦਿੱਤੇ ਅਤੇ ਬੜਾ ਮਸ਼ਹੂਰ ਹੋ ਗਿਆ ਰਾਜਾ ਜਨਕ, ਅਤੇ ਬੜਾ ਬਹੁਤ ਵੱਡਾ ਦੇਖੋ ਰਾਜ ਕਰਦਾ ਹੋਇਆ ਗੁਰਮੁਖ ਬ੍ਰਹਮ ਗਿਆਨੀ ਹੋਇਆ। ਇਹ ਭਾਈ ਗੁਰਦਾਸ ਬਾਰਾਂ 'ਚ ਆਉਂਦਾ, ਗੁਰੂ ਗ੍ਰੰਥ ਸਾਹਿਬ 'ਚ ਆਉਂਦਾ। ਔਰ ਉਸ ਨੇ ਕੀ ਕੀਤਾ ਕਿ ਪਹਿਲੇ ਸ਼ੁਰੂ 'ਚ ਉਹਨੂੰ ਪਰਮਾਤਮਾ ਨਾਲ ਪ੍ਰੇਮ ਲੱਗਾ ਅਤੇ ਉਹਨੂੰ ਰੱਖਿਆ ਕਿ ਮੈਂ ਤਾਂ ਪਰਮਾਤਮਾ ਮੰਨਾਂਗਾ ਜੇ ਮੈਨੂੰ ਕੋਈ ਘੋੜੇ ਦੇ ਰਕਾਬ ਵਿੱਚ ਪੈਰ ਪਾ ਕੇ ਮੈਂ ਕੋਠੀ 'ਤੇ ਆਪਣਾ ਕਾਠੀ 'ਤੇ ਚੜ੍ਹਾਂ, ਉਨੇ ਚਿਰ 'ਚ ਮੈਨੂੰ ਗਿਆਨ ਦੇ ਕੋਈ ਤਾਂ ਮੈਂ ਕਹਾਂਗਾ ਵੀ ਰੱਬ ਹੈ। ਹੁਣ ਉਹ ਨਹੀਂ ਤਾਂ ਮੈਂ ਨਾਸਤਕ ਹੋ ਜਾਵਾਂਗਾ। ਜਿਸ ਵੇਲੇ ਉਸਨੇ ਇਹ ਲਫ਼ਜ਼ ਕਿਹਾ ਹੈ ਗੁਰਮੁਖ, ਸਾਰੇ ਜਣੇ ਜਿੰਨੇ ਸੀ ਪੰਡਿਤ ਲੋਕ ਹੋਰ ਵੀ ਦੂਸਰੇ ਵੀ ਸਾਰੇ, ਕੋਈ ਦੋ ਵੇਦ ਪੜ੍ਹਨ ਵਾਲੇ, ਚਾਰ ਵੇਦ ਪੜ੍ਹਨ ਵਾਲੇ, ਕੋਈ ਛੇ ਸ਼ਾਸਤਰ ਪੜ੍ਹਨ ਵਾਲੇ, ਸਾਰੇ ਕਿਤਾਬਾਂ ਲੈ ਕੇ ਆ ਗਏ ਵੀ ਰਾਜਾ ਜਨਕ ਜੇ ਹੈ, ਜੇ ਇਹ ਨਾਸਤਕ ਹੋ ਗਿਆ ਤਾਂ ਜਸਾ ਪਦਰ ਜਸਾ ਰਾਜਾ ਤਸਾ ਪਰਦਾ, ਅਤੇ ਸਾਰੀ ਪਰਜਾ ਹੀ ਨਾਸਤਕ ਹੋ ਜਾਏਗੀ। ਉਹਨਾਂ ਨੇ ਆ ਕੇ ਉਸ ਵੇਲੇ
ਆ ਕੇ ਇਸ ਤਰ੍ਹਾਂ ਕਾਨਫਰੰਸ ਹੋਈ, ਬਹੁਤ ਵੱਡਾ ਪੰਡਾਲ ਲੱਗ ਗਿਆ, ਬੜਾ ਭਾਰੀ। ਤਾਂ ਉਸਨੇ ਸ਼ਰਤ ਰੱਖਤੀ, ਘੋੜੇ ਦੇ ਪੈਰ ਦੇ ਵਿੱਚ ਮੈਂ ਰੱਖ ਕੇ ਉੱਤੇ ਕੋਠੀ ਦੇ ਕਾਠੀ 'ਤੇ ਚੜ੍ਹਦਿਆਂ ਘੋੜੇ 'ਤੇ, ਮੈਨੂੰ ਇੰਨੇ ਮਿੰਟ 'ਚ, ਇੰਨੇ ਸੈਕਿੰਡ ਦੇ ਵਿੱਚ ਜੇ ਮੈਨੂੰ ਗਿਆਨ ਦੇ ਦੇਗਾ, ਮੈਂ ਮੰਨ ਜਾਵਾਂਗਾ ਕਿ ਰੱਬ ਹੈ, ਨਹੀਂ ਤਾਂ ਮੈਂ ਨਾਸਤਕ ਹੋ ਜਾਵਾਂਗਾ। ਉਸ ਵੇਲੇ ਬੜੇ ਆ ਗਏ, ਕਹਿ ਜਥਾ ਰਾਜਾ ਤਜਾ ਪਰਦਾ, ਕਿ ਰਾਜਾ ਨਾਸਤਕ ਹੋ ਗਿਆ ਤਾਂ ਪਰਜਾ ਵੀ ਨਾਸਤਕ ਹੋ ਜਾਵੇਗੀ। ਸਾਰੇ ਬੜੇ ਬੜੇ ਰਿਸ਼ੀ ਮੁਨੀ, ਸਾਰੇ ਚਾਰ ਵੇਦ ਪੜ੍ਹਨ ਵਾਲੇ, ਦੋ ਸ਼ਾਸਤਰ ਪੜ੍ਹ, ਛੇ ਸ਼ਾਸਤਰ ਪੜ੍ਹਨ ਵਾਲੇ, ਸਾਰੀ ਆਪਣੀਆਂ ਕਿਤਾਬਾਂ ਵੱਡੀਆਂ ਲੈ ਕੇ ਕਾਨਫਰੰਸ ਹੈ, ਪੰਡਾਲ ਬਹੁਤ ਵੱਡਾ, ਇਸ ਤੋਂ ਵੀ ਵੱਡਾ ਪੰਡਾਲ ਸੱਜ ਗਿਆ। ਉਹ ਕਿਤਾਬਾਂ ਦੇਖੀਆਂ ਜਾਣ, ਦੇਖੋ ਅਸਲੀ ਉਹਨੂੰ ਉਹ ਗਿਆਨ ਦੇਖਦਾ ਜਿਹੜਾ ਪ੍ਰੈਕਟੀਕਲੀ ਜਿਹਦੇ ਅੰਦਰ ਗਿਆਨ ਹੋਵੇ ਉਹ ਦੇਦਾ। ਕਿਤਾਬਾਂ ਪੜ੍ਹ ਕੇ ਤੁਸੀਂ ਸਿਰਫ ਤੁਸੀਂ ਕਿਤਾਬ ਪੜ੍ਹ ਕੇ ਲਫ਼ਜ਼ ਪੜ੍ਹ ਕੇ ਤੁਹਾਨੂੰ ਤੁਸੀਂ ਕਿਤਾਬ ਵਾਰਤਾ ਕਰ ਲਓਗੇ ਜਾਂ ਹੋਰ ਲੈਕਚਰ ਕਰ ਦੇ ਦਿਓਗੇ, ਤੁਹਾਡਾ ਆਪਣਾ ਜੀਵਨ ਨਹੀਂ ਬੋਲੇਗਾ, ਤੁਸੀਂ ਦੂਸਰੇ ਨੂੰ ਕਨਵਿੰਸ ਨਹੀਂ ਕਰ ਸਕੋਗੇ। ਹੁਣ ਇਹ ਉਹਦੇ ਜਵਾਬ ਸੀ ਕਿ ਮੇਰੇ ਘੋੜੇ ਦੀ ਰਕਾਬ 'ਚ ਪੈਰ ਪਾ ਕੇ ਜਦੋਂ ਤੱਕ ਮੈਂ ਕੋਠੀ 'ਤੇ ਕਾਠੀ 'ਤੇ ਚੜ੍ਹਨਾ, ਉਨੇ ਚਿਰ 'ਚ ਮੈਨੂੰ ਗਿਆਨ ਦੇਵੇ। ਸਾਰੇ ਪਜ਼ਲ ਹੋ ਗਏ ਵੀ ਐਡੀ ਜਲਦੀ ਗਿਆਨ ਕਿਸਦਾ ਮਿਲਦਾ। ਤਾ ਉਹ ਆਪਣੀਆਂ ਕਿਤਾਬਾਂ ਹੀ ਫੋਲੇ ਗਏ, ਚਾਰ ਵੇਦ ਛੇ ਸ਼ਾਸਤਰ ਫੋਲੀ ਗਏ, ਹੋਰ ਕਈ ਸਮਰਤੀਆਂ ਨਾਲ ਲੈ ਬੜਾ ਪੰਡਾਲ। ਉਸ ਵੇਲੇ ਅਸ਼ਟਾਵਕਰ ਇੱਕ ਹੋਇਆ, ਉਹਦੇ 8 ਵਾਲ ਸਨ। ਕਹਿੰਦਾ ਜਦੋਂ ਮਾਂ ਦੇ ਪੇਟ ਦੇ ਵਿੱਚ ਸੀ, ਇਹ ਕਹਾਣੀ ਆ, ਤਾਂ ਉਹਦੇ ਪਿਓ ਨੂੰ ਵੀ ਰਿਸ਼ੀ ਸੀ, ਮਹਾਰਾਜੇ ਨੇ ਕੋਈ ਉਹਦਾ ਕੋਈ ਪ੍ਰਸ਼ਨ ਪੁੱਛਿਆ, ਕੁਐਸਚਨ ਪੁੱਛਿਆ ਵੀ ਇਹਦਾ ਕੀ ਜਵਾਬ ਆ, ਤਾਂ ਉਹ ਪਜ਼ਲ ਹੋ ਗਿਆ। ਉਹਨੂੰ ਜਵਾਬ ਲੱਭ ਕੇ ਦੱਸਦੀ, ਮੈਂ ਕੱਲ੍ਹ ਦੱਸਾਂਗਾ ਤੁਹਾਨੂੰ ਜਵਾਬ ਲੱਭ ਕੇ। ਹੁਣ ਉਹ ਜਵਾਬ ਨਾ ਆਵੇ, ਉਹ ਕਹਿੰਦਾ ਜਵਾਬ ਜੇ ਘਰ ਦੇ ਵਿੱਚ ਮਾਂ ਆਪਦੇ ਘਰਵਾਲੀ ਨਾਲ ਗੱਲ ਕਰ ਰਿਹਾ ਸੀ, ਭਈ ਰਾਜੇ ਨੇ ਤਾਂ ਬੜਾ ਇਹ ਕੁਐਸਚਨ ਪੁੱਛਿਆ ਅਤੇ ਜਵਾਬ ਮੈਨੂੰ ਦੇਣਾ ਪੈਣਾ ਕੱਲ੍ਹ, ਤਾਂ ਅਸ਼ਟਾਵਕਰ ਉਦੋਂ ਪੇਟ ਦੇ ਵਿੱਚ ਸੀ, ਆਲਾ ਪੇਟ ਦੇ ਵਿੱਚੋਂ ਬੋਲ ਉੱਠਿਆ, ਪਿਤਾ ਜੀ ਇਹਦਾ ਜਵਾਬ ਇਹ ਆ। ਉਹਨੂੰ ਠੀਕ ਜਵਾਬ ਦੱਸਿਆ ਅੰਦਰ ਪੁੱਤਰ ਨੇ ਅੰਦਰ ਪੇਟਾ ਪਿਤਾ, ਉਹਨੂੰ ਗੁੱਸਾ ਆ ਗਿਆ, ਹੈ ਅਜੇ ਸਾਰਾ ਜੰਮਿਆ ਨਹੀਂ, ਤੈਨੂੰ ਮੈਨੂੰ ਪਹਿਲੇ ਗਿਆਨ ਦੇਣ ਲੱਗ ਪਿਆ। ਅਸ਼ਟਾਵਕਰ ਉਹਨੂੰ ਕਹਿੰਦਾ ਉਹਨੂੰ ਲੱਤ ਮਾਰੀ ਉਹਦੇ ਪੇਟ ਦੇ ਉੱਤੇ, ਲੱਤ ਮਾਰੀ ਤਾਂ ਉਹਦੇ 8 ਵਾਲ ਪੈ ਗਏ। ਜਦੋਂ ਪੈਦਾ ਹੋਇਆ ਤਾਂ ਅਸ਼ਟਾਵਕਰ ਮਤ 8 ਵਾਲਾਂ ਵਾਲਾ ਬਣਿਆ, ਉਹ ਛੋਟੀ ਉਮਰ ਦੇ ਵਿੱਚ ਹੀ ਆਪਣਾ ਸਾਧੂ ਹੋ ਗਿਆ, ਪਰਮਾਤਮਾ ਨਾਲ ਲਿਵ ਲੱਗ ਗਈ, ਜਾ ਕੇ ਆਪਣੇ ਜੰਗਲ 'ਚ ਜਾ ਕੇ ਝੋਪੜੀ 'ਚ ਜਾ ਕੇ ਰਹਿਣ ਲੱਗ ਪਿਆ, ਅਤੇ ਆਪਣਾ ਪੂਰਾ ਬ੍ਰਹਮ ਗਿਆਨੀ ਸੀ। ਉਸ ਨੇ ਜਿਹੜੇ ਸਾਰੀ ਸਭਾ ਲੱਗੀ ਹੋਈ ਸੀ, ਕੋਈ 4 ਵੇਦ ਲੈ ਕੇ ਆਇਆ, ਕੋਈ 6 ਸ਼ਾਸਤਰ ਲੈ ਕੇ ਆਇਆ, ਪੰਡਿਤ ਸਾਰੇ ਬੈਠੇ ਹੋਏ ਸੀ। ਰਾਜਾ ਜਨਕ ਦੀ ਸ਼ਰਤ ਪੂਰੀ ਨਹੀਂ ਸੀ ਕਰ ਸਕਦੇ ਵੀ ਘੋੜੇ ਦੀ ਰਕਾਬ 'ਚ ਪੈਰ ਪਾ ਕੇ ਕਾਠੀ 'ਤੇ ਚੜ੍ਹਨ ਵੇਲੇ ਉਹਨੇ ਚਿਰ 'ਚ ਗਿਆਨ ਦੇਣਾ ਪਰਮਾਤਮਾ ਹੈ ਜਾਂ ਨਹੀਂ ਹੈ, ਇਹ ਬਹੁਤ ਮੁਸ਼ਕਲ ਸੀ। ਉਹ ਹੀ ਦੇ ਸਕਦਾ ਜਿਹੜਾ ਪਰਮਾਤਮਾ ਨੂੰ ਲੱਭ ਮਿਲ ਚੁੱਕਿਆ ਹੋਏ। ਹੁਣ ਅਸ਼ਟਾਵਕਰ ਕਰ ਚੁੱਕਾ ਸੀ, ਉਹ ਪਰਮਾਤਮਾ ਦਾ ਰੂਪ ਹੋ ਚੁੱਕਾ ਸੀ, 8 ਵਾਲ ਸਨ ਉਹਦੇ, ਤਾਂ ਉਹ ਉਸ ਵੇਲੇ ਉਹਦੇ ਦਿਮਾਗ ਚਲਾ ਗਿਆ, ਐਨ ਵੇਵ ਚੱਲ ਗਈ ਉਹਦੀ ਰਾਜਾ ਜਨਕ ਦੀ, ਉਹਦੇ ਕੋਲ ਵੇਵ ਗਈ ਕਿ ਆਪਣਾ ਇਹ ਇਸ ਵੇਲੇ ਰਾਜਾ ਜਨਕ ਅਗਰ ਨਾ ਇਹਨੂੰ ਜਵਾਬ ਦਿੱਤਾ ਤਾਂ ਇਹ ਨਾਸਤਕ ਹੋ ਗਿਆ, ਸਾਰੀ ਪਰਜਾ ਹੀ ਨਾਸਤਕ ਹੋ ਜਾਵੇਗੀ। ਜਥਾ ਰਾਜਾ ਤਸਤ ਪਰਜਾ, ਉਹ ਉੱਥੋਂ ਉੱਠਿਆ, ਉੱਠ ਗਿਆ ਅਤੇ ਉਹ ਤੁਰ ਪਿਆ ਉਸ ਜਨਕ ਦੀ ਆਪੇ ਜਿੱਥੇ ਪੰਡਾਲ ਲੱਗਿਆ ਸੀ ਉੱਧਰ ਆ ਗਿਆ। ਉੱਥੇ ਸਾਰੇ ਬੈਠੇ ਹੋਏ ਸੀ, ਇਹਦੇ ਨਾਲ ਵੱਡਾ ਬਹੁਤ ਵੱਡਾ ਪੰਡਾਲ ਸੀ, ਕੋਈ 4 ਵੇਦ ਲੈ ਕੇ ਬੈਠਾ, ਕੋਈ 6 ਸ਼ਾਸਤਰ ਲੈ ਕੇ ਬੈਠਾ, ਕੋਈ ਸਿਮਰਤੀਆਂ ਲੈ ਕੇ ਬੈਠਾ ਹੋਇਆ ਸੀ, ਵੀ ਉਹ ਖੋਲੀ ਜਾਣ ਕਿ ਕਿਸ ਤਰ੍ਹਾਂ ਜਵਾਬ ਦੇਈਏ। ਤਾਂ ਜਦੋਂ ਆਇਆ ਉਹਨੂੰ ਦੇਖ ਕੇ ਨਾ, 8 ਵਾਲ ਸੀ ਉਹਦੇ, 8 ਵਾਲਾਂ ਨਾਲ ਉਹ ਚੱਲਦਾ ਸੀ ਵਿਚਾਰਾ, ਉਹਨੂੰ ਦੇਖ ਕੇ ਤਾਂ ਸਾਰੀ ਸਭਾ ਹੱਸਣ ਲੱਗ ਪਈ, ਜਿੰਨੇ ਸਾਰੇ 4 ਵੇਦ ਪੜ੍ਹਨ ਵਾਲੇ, 6 ਸ਼ਾਸਤਰ ਪੜ੍ਹਨ ਵਾਲੇ, ਸਿਮਰਤੀਆਂ ਪੜ੍ਹਨ ਵਾਲੇ, ਉਹਨੂੰ ਹੱਸਣ ਲੱਗ ਪਏ ਵੀ ਇਹ ਮੂਰਖ ਜਿਹਾ ਕਿੱਧਰ ਤੁਰ ਪਿਆ। ਉਹ ਸੜਕ ਜਿਹੜੀ ਜਾ ਰਹੀ ਸੀ ਨਾ ਜਿਸ ਰਸਤੇ, ਉਹ ਉਸਨੇ ਰਾਜਾ ਜਨਕ ਦੇ ਤਖ਼ਤ ਬਣਾਇਆ ਸੀ, ਆਪ ਹੇਠਾਂ ਬੈਠਦਾ ਸੀ ਚੌਕੀ 'ਤੇ, ਅਤੇ ਉਸਨੇ ਸੋਨੇ ਦੀ ਕੁਰਸੀ ਬਣਾਈ ਹੋਈ ਸੀ। ਕਹਿੰਦਾ ਜਿਹੜਾ ਮੈਨੂੰ ਬ੍ਰਹਮ ਗਿਆਨ ਦੇਗਾ ਇਸ ਕੁਰਸੀ 'ਤੇ ਆ ਕੇ ਬੈਠਾ ਬਹਿ ਜਾਏ।
ਮੈਂ ਹੇਠਾਂ ਬੈਠਾ ਗਾ ਉਹਦੇ ਚਰਨਾਂ 'ਚ। ਹੁਣ ਕਿਸੇ ਦੀ ਹੈ ਨਾ ਪੈ ਉਸਦੇ ਕੁਰਸੀ 'ਤੇ ਬਹਿਣ ਵਾਸਤੇ। ਜਿਸ ਵੇਲੇ ਉਹ ਆਇਆ ਅਸ਼ਟਾਬੱਕਰ, ਤੂੰ ਉਹਦੇ 8 ਵੱਲ ਜਾ ਕੇ ਦੇਖਣ ਲੱਗ ਪਏ ਤਾਂ ਉਹ ਜਿਹੜੇ 4 ਵੇਦ 6 ਸ਼ਾਸਤਰ ਪੜ੍ਹਨ ਵਾਲੇ ਸਾਰੇ ਸੀ ਨਾ, ਇੰਟਲੈਕਚੁਅਲ ਮੇਰੇ ਵਰਗੇ, ਦਿਮਾਗ ਰੱਖਣ ਵਾਲੇ, ਕਥਾ ਵਾਰਤਾ ਕਰਨ ਵਾਲੇ, ਅੰਦਰ ਕੁਛ ਨਹੀਂ ਸੀ, ਲਫਜ਼ਾਂ ਨਾਲ ਤੁਹਾਨੂੰ ਸਾਰਾ ਹਿਪਨੋਟਾਈਜ਼ ਕਰਨ ਵਾਲੇ, ਉਹ ਤਾਂ ਬੈਠੇ ਸੀ। ਉਹ ਹੁਣ ਦੱਸਣ ਕਿ ਉਹਨੂੰ ਹੱਸਣ ਦੇ ਕੇ ਹੱਸਣ ਲੱਗ ਪਏ, ਇਹ ਮੂਰਖ ਜਿਹਾ ਕਿੱਥੋਂ ਹੈ, ਚੁੱਪ ਕਰਕੇ ਗਾਂਹ ਰਾਜੇ ਦੇ ਜਾ ਰਿਹਾ ਉਸ ਤਖ਼ਤ 'ਤੇ ਬੈਠਣ ਵਾਸਤੇ। ਜਿਹੜੇ ਅੱਧ 'ਚ ਬੰਦਾ ਫਿਰ ਕਹਿਕਾ ਮਾਰ ਕੇ ਹੱਸਣ ਪਿਆ, ਜੇ ਗਾਂਹ ਚੱਲ ਕੇ ਜ਼ਿਲ੍ਹੇ 'ਚ ਜਾ ਕੇ ਐਨ ਚੜ੍ਹ ਕੇ ਸਟੇਜ 'ਤੇ ਕੁਰਸੀ 'ਤੇ ਬੈਠ ਗਿਆ, ਫਿਰ ਸਾਰੇ ਕਹਿਕਾ ਮਾਰ ਕੇ ਹੱਸਣ ਲੱਗ ਪਏ, ਤਾਲੀਆਂ ਮਾਰ ਕੇ ਕਿ ਬੇਵਕੂਫ ਜਿਹਾ ਕਿਸ ਤਰ੍ਹਾਂ, ਇਹ ਕਹਿ ਕੇ ਦਿਮਾਗ ਖਰਾਬ ਹੋਇਆ। ਜ਼ਿਲ੍ਹੇ 'ਚ ਕਹਿਕਾ ਕੇ ਮਾਰ ਕੇ ਹਟ ਗਏ ਅਤੇ ਉਸਨੇ ਕੀ ਲਫ਼ਜ਼ ਕਿਹਾ ਉਹਨੂੰ ਰਾਜਾ ਜਨ ਕਰੋ, ਹੇ ਰਾਜਨ ਇਹ ਕਿਹਾ ਚਮਾਰੋ ਕਿ ਜਬ ਸਭਾ ਲਗਾਈ ਹੋਈ ਹੈ, ਚਮਾਰ ਕਿਆ ਚਮਾਰੋ ਕਿ ਸਭਾ ਲਗਾਈ ਹੈ, ਚਮਾਰ ਕਹਿੰਦੇ ਚਮੜੀ ਕੋ ਪਰਖਣ ਵਾਲਾ, ਚਮਾਰ ਉਹਨੂੰ ਕਹਿੰਦੇ ਨੇ ਜਿਹੜਾ ਚਮੜੀ ਨੂੰ ਪਰਖਦਾ, ਚਮੜੀ ਨਾਲ ਡੀਲ ਕਰਦਾ। ਸਾਡੇ ਪਿੰਡਾਂ 'ਚ ਵੀ ਹੁੰਦੇ ਨਾ ਜੁੱਤੀਆਂ ਬਣਾਉਣ ਵਾਲੇ। ਉਹ ਕਹਿਣ ਲੱਗਾ ਮਹਾਰਾਜ ਜਨ, ਕਹਿੰਦਾ ਮਹਾਰਾਜ ਇਹ ਚਮਾਰ ਨੇ, ਇਹ ਕੋਈ 4 ਵੇਦ ਪੜ੍ਹਨ ਵਾਲੇ ਨੇ, 6 ਸ਼ਾਸਤਰ ਪੜ੍ਹਨ ਵਾਲੇ ਨੇ, ਸਿਮ੍ਰਤੀ ਪੜ੍ਹਨ ਵਾਲੇ ਨੇ, ਇਹ ਕਿਸੇ ਚਮਾਰ ਹੋ ਗਏ। ਉਸਨੇ ਕੱਢ ਕੇ ਫਿਰ ਜਵਾਬ ਦਿੱਤਾ, ਸਭ ਚਮਾਰ ਹੈ, ਇਹਨਾਂ ਨੇ ਪੜ੍ਹਾ ਹੈ ਪਰ ਕਮਾਈ ਨਹੀਂ ਕੀਤੀ, ਇਹਨਾਂ ਨੇ ਜੋ ਵੇਦੋਂ ਮੇਂ ਲਿਖਾ ਹੈ ਉਹ ਆਪਣੇ ਜੀਵਨ ਕੋ ਆਪਣੇ ਹੁਣ ਵੇਦੋਂ ਕੋ ਜੋ ਗਿਆਨ ਦੀਆ ਹੈ ਵੇਦੋਂ ਮੇਂ, ਉਸ ਮੇਂ ਨਹੀਂ ਆਪਣਾ ਜੀਵਨ ਡਾਲਾ, ਆਪਣੇ ਜੀਵਨ ਕੋ ਜੋ ਵੇਦ ਸਿਮ੍ਰਤ ਸ਼ਾਸਤਰੀਓ ਮੇਂ ਲਿਖਾ ਹੈ ਉਸਕੋ ਆਪਣੇ ਜੀਵਨ ਕੋ ਕਥਾ ਜ਼ਰੂਰ ਕਰਤੇ ਹਾਂ ਜੀ, ਮਗਰ ਆਪਣੇ ਜੀਵਨ ਕੋ ਇਹਨਾਂ ਨੇ ਨਹੀਂ ਡਾਲਾ ਇਸ ਮੇਂ, ਇਸ ਲਈ ਇਹ ਸਾਰੇ ਚਮਾਰ ਹਨ, ਕਿਉਂਕਿ ਇਹਨਾਂ ਨੇ ਮੇਰੀ ਚਮੜੀ ਕੋ ਦੇਖਾ, ਮੇਰੇ ਅੰਦਰ ਨਹੀਂ ਦੇਖਾ, ਬ੍ਰਹਮ ਕੋ ਨਹੀਂ ਦੇਖਾ, ਜੋ ਮੈਂ ਬ੍ਰਹਮ ਕੇ ਸਾਥ ਜੁੜਾ ਹੁਆ ਹੂੰ, ਪਰਮਾਤਮਾ ਕਾਲਪੁਰ ਕੇ ਸਾਥ ਜੁੜਿਆ ਹੁਆ, ਉਹ ਨਹੀਂ ਦੇਖਾ ਇਹਨਾਂ ਨੇ, ਇਹਨਾਂ ਨੇ ਮੇਰੀ ਚਮੜੀ ਕੇ ਬਲ ਦੇਖੇ ਤਾਂ ਹੰਸ ਪੜੇ, ਇਸ ਕਾ ਬਾਅਦ ਜੋ ਹੰਸ ਜੋ ਚਮੜੀ ਦੇਖਦਾ ਹੈ ਮੇਰੇ 8 ਵੱਲ ਦੇਖਦਾ ਹੈ ਉਹ ਚਮਾਰ ਹੈ। ਰਾਜਾ ਵਾਕਿਆ ਹੀ ਕਨਵਿੰਸ ਹੋ ਗਿਆ ਕਿ ਗੱਲ ਤਾਂ ਠੀਕ ਆ, ਇਹਨਾਂ ਨੇ ਇਸ ਨੂੰ ਇਹ ਨਹੀਂ ਦੇਖਿਆ ਵੀ ਇਹਦੇ ਅੰਦਰ ਪਰਮਾਤਮਾ ਦਾ ਰੂਪ ਹੈ, ਇਹ ਬ੍ਰਹਮ ਗਿਆਨੀ ਹੈ, ਇਹਦੇ ਅੰਦਰ ਅਕਾਲ ਪੁਰਖ ਆ, ਭਾਵੇਂ 8 ਵੱਲ ਪੇੜ ਜਿਹੜੇ ਇੰਨਾ ਕੜ ਕੇ ਬੋਲਿਆ, ਸਾਰੀ ਜਿਹੜੀ ਸਭਾ ਜਿਹੜੀ ਮਾਰ ਫੜ ਕੇ ਹੱਸਦੀ ਸੀ ਚੁੱਪ ਹੋ ਗਈ ਬਿਲਕੁਲ, ਉਹਨਾਂ ਨੂੰ ਮੈਂ ਕਹਿਣਾ ਬਿਲਕੁਲ ਸਾਇਲੈਂਟ ਹੋ ਗਏ ਸਾਰੇ, ਉਹਨਾਂ ਨੂੰ ਕਿਹਾ ਸ਼ਰਮ ਆਇਆ ਉਹਨਾਂ ਨੂੰ, ਵਾਕਈ ਗੱਲ ਵੀ ਠੀਕ ਆ, ਅਸੀਂ 4 ਵੇਦ ਹੀ ਪੜ੍ਹਨ, 6 ਸ਼ਾਸਤਰੀ ਪੜ੍ਹਨ, ਅਸਲੀ ਉਹਨਾਂ ਵਿੱਚ ਸ਼ਾਸਤਰਾਂ 'ਚੋਂ ਲਿਖਿਆ ਉਹਦੇ ਨਾਲ ਆਪਣਾ ਜੀਵਨ ਨਹੀਂ ਢਾਲਿਆ, ਇਹ ਬਹੁਤ ਵੱਡਾ ਕੋਈ ਰਿਸ਼ੀ ਹੈ। ਜਿਹੜੇ ਚੁੱਪ ਹੋ ਗਏ ਸਾਰੇ ਅਤੇ ਫਿਰ ਉਹ ਕੁਛ ਰਾਜਾ ਜਨਕ ਨੂੰ ਕਹਿੰਦਾ ਕਿਆ ਚਾਹਤਾ ਹੈ, ਮਹਾਰਾਜ ਮੈਂ ਬ੍ਰਹਮ ਗਿਆਨ ਚਾਹਤਾ ਹੂੰ, ਬ੍ਰਹਮ ਗਿਆਨ ਲੈਣਾ ਚਾਹਤਾ ਹੈ ਤੂੰ, ਜਾਂ ਬ੍ਰਹਮ ਗਿਆਨੀ ਬਣਨਾ ਚਾਹਤਾ ਹੈ, ਤੂੰ ਉਹਦੇ ਕਹਿੰਦਾ 3 ਚੂੜੀਆਂ ਡਾਲ, ਉਸ ਪੁਰਾਣੇ ਵਕਤਾਂ 'ਚ ਹੁੰਦੀ ਚੂੜੀ 'ਚ ਕੀ ਡਾਲਣੀ, ਪਹਿਲੇ ਕਹੋ ਧਨ ਕੀ ਚੂੜੀ ਡਾਲ, ਤਨ ਜਿਹੜਾ ਸਰੀਰ ਵੀ ਗੁਰੂ ਦਾ, ਇਹ ਬਾਣੀ ਚਾਹੁੰਦਾ ਤਨ ਮਨ ਧਨ ਸਭ ਸਾਮ ਗੁਰੂ ਕੋ ਹੁਕਮ ਮੰਨੀਏ ਪਾਈਏ, ਬਾਣੀ 'ਚ ਕਹਿੰਦਾ ਲਿਖਾ ਤਨ ਮਨ ਧਨ ਸਭ ਸੌਮ ਗੁਰ ਕੋ ਹੁਕਮ ਮੰਨੀਏ ਪਾਈਏ, ਗੁਰੂ ਦਾ ਹੁਕਮ ਮੰਨੋ, ਫਿਰ ਉਹ ਸਿੱਖ ਜਿਹੜਾ ਕਾਮਯਾਬ ਹੁੰਦਾ ਗੁਰਮੁਖੋ। ਬੜੀ ਬੜੀਆਂ ਕਥਾ ਸੁਣਨੀ ਅਸੀਂ ਬੜੇ, ਮੈਂ ਕਹਿ ਰਿਹਾ ਲੱਗਦੀਆਂ ਸਭਾ ਉਹ 'ਚ ਕਿੰਨੇ ਕੁ ਅਸੀਂ ਆਪਣਾ ਸਾਨੂੰ ਵਿਰਾਗ ਅੰਦਰ ਟੁੰਬਦਾ ਅਸੀਂ ਰੱਬ ਵੱਲ ਲੱਗਣੇ ਆ, ਕਿੰਨੇ ਕੁ ਬਾਣੀ ਦੇ ਇਸ ਰਸਤੇ 'ਚ ਤਨ ਮਨ ਧਨ ਸਭ ਸੌਮ ਗੁਰ ਕੋ ਹੁਕਮ ਮੰਨੀਏ ਪਾਈਏ। ਰਾਜਾ ਜਨਕ ਜੂ ਕੇ ਉਹਨੂੰ ਅਭਿਲਾਸ਼ੀ ਸੀ, ਭੁੱਖ ਸੀ, ਉਸਨੇ ਤਨ ਵੀ ਚੂਲੀ ਡਾਲਤੀ, ਹੁਣ ਬਈ ਤਨ ਵੀ ਤੁਹਾਡਾ ਇੱਕ ਅਸ਼ਟਾਵਕਰ ਦਾ, ਮਨ ਦੀ ਅਟੈਚਮੈਂਟ ਹੈ, ਛੋਟੇ ਦੀ ਵੀ ਅਟੈਚਮੈਂਟ ਹੈ, ਉਹ ਜਿਹੜਾ ਪਰਨਾ ਜਿਹਾ ਉਹਦਾ ਵੀ ਅਟੈਚਮੈਂਟ, ਚਿੱਪੀ ਦੀ ਇਹ ਨਾ ਚੱਲ ਜਾਏ ਕਿਤੇ, ਗੁਰਮੁਖ ਅਟੈਚਮੈਂਟ ਜਿਹੜੀ ਆ ਬੋਹ ਜਿਹੜਾ ਆ, ਸੂਈ ਨਾਲ ਵੀ ਬੋਹ ਹੋਏਗਾ ਨਾ, ਅਗਰ ਇੱਕ ਸੂਈ ਨਾਲ ਵੀ ਤਾਂ ਵੀ ਨਹੀਂ ਪਰਮਾਤਮਾ ਨੂੰ ਤੁਸੀਂ ਮਿਲ ਸਕਦੇ, ਇਹ ਸਾਰਾ ਮੋਹ ਟੁੱਟੇਗਾ ਅੰਦਰੋਂ ਤਾਂ ਪਰਮਾਤਮਾ ਤੁਹਾਡੇ ਅੰਦਰ ਵਸੇਗਾ, ਤੁਹਾਡੇ ਅੰਦਰ ਹੀ ਹੈ ਪਰਮਾਤਮਾ, ਉਹ ਮਹਿਲ ਹਟਾਉਣੀ ਆ, ਉਹ ਗੁਰੂ ਨੇ ਬੜਾ ਸੋਹਣਾ ਦੱਸਿਆ।
ਬੜੀਆਂ ਸੋਹਣੀਆਂ ਪੰਕਤੀਆਂ ਦੱਸਿਆ ਔਰ ਖਾਸ ਕਰ ਇਸ ਸ਼ਬਦ ਵਿੱਚ ਪੜ੍ਹੋ ਗੁਰ ਸਤਿਗੁਰ ਕਾ ਜੋ ਸਿੱਖ ਸਾਇਜ਼ ਭਲਕੇ ਉੱਠਿਆ ਨਾਮ ਤੇ ਆਵੇ ਉੱਦਮ ਕਰੇ ਭਲਕੇ ਪ੍ਰਭਾਤੇ ਇਸ਼ਨਾਨ ਕਰੇ ਅੰਮ੍ਰਿਤਸਰ ਆਏ ਉਪਦੇਸ਼ ਗੁਰੂ ਹਰ ਹਰ ਜਪ ਜਾਪੇ ਸਭ ਕਿਲਵੇ ਪਾਕ ਦੋ ਖੁੱਲੇ ਜਾਏ ਫਿਰ ਚੜ੍ਹੇ ਦੇਵ ਸਗੁਰ ਬਾਣੀ ਗਾਵੇ ਬਹਿੰਦਿਆਂ ਉੱਠਦਿਆਂ ਨਾਮ ਤੇ ਆਵੇ ਜੋ ਸਾਸ ਗਰਾਸ ਤੇ ਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਬਣ ਪਾਵੇ ਫਿਰ ਕਹਿੰਦਾ ਜਿਸ ਨੂੰ ਦਿਆਲ ਹੋਵੇ ਮੇਰਾ ਸਵਾਮੀ ਗੁਰ ਉਪਦੇਸ਼ ਸੁਣਾਵੇ ਜਾਂ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੇ ਆਪਣਾ ਨਾਮ ਜਪਾਵੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਮੈਂ ਉਹ ਸਿੱਖ ਦੀ ਧੂੜ ਮੰਗਣਾ ਦੇਖੋ ਮਹਾਰਾਜ ਕਹਿ ਰਹੇ ਨੇ ਗੁਰੂ ਸਾਹਿਬ ਤੋ ਸਿੱਖਾ ਮੈਂ ਚਰਨਾਂ ਦੀ ਤੇਰੀ ਧੂੜ ਮੰਗਣਾ ਜਿਹੜਾ ਤੂੰ ਆਪ ਜਪਣਾ ਦੂਸਰਿਆਂ ਨੂੰ ਨਾਮ ਜਪਾਨਾ ਐਸਾ ਸਿੱਖ ਐਸਾ ਕੋਈ ਸਿੱਖ ਹੈ ਮੈਂ ਵੀ ਉਹਦੇ ਚਰਨ ਧੋ ਕੇ ਪੀਆਂਗਾ ਤੋ ਕਹਿੰਦਾ ਭਾਵੇਂ ਮਹਾਰਾਜ ਨੇ ਇਹ ਦੱਸਿਆ ਆ ਕਿ ਇਹ ਕਿਸ ਤਰ੍ਹਾਂ ਪਹਿਲੇ ਦਸਵੰਧ ਕੱਢੋ ਪਹਿਲਾਂ ਤਾਂ ਘਾਲ ਖਾਏ ਕਿ ਛਤੰਦੇ ਨਾਨਕਰਾਮ ਜਾ ਪਹਿਲੇ ਦਸਵੰਧ ਕੱਢੋ ਫਿਰ ਅੰਮ੍ਰਿਤ ਛਕੋ ਫਿਰ ਅੰਮ੍ਰਿਤ ਵੇਲਾ ਸੰਭਾਲੋ ਇਹ ਸ਼ਬਦ ਚਲੋ ਤੋ ਗੁਰਮੁਖੋ ਫਿਰ ਕੀ ਹੋਏਗਾ ਫਿਰ ਇਹ ਹੋਏਗਾ ਮਹਾਰਾਜ ਇਹ ਕਹਿੰਦੇ ਨੇ ਰੋਜ਼ ਜਪਜੀ ਸਾਹਿਬ ਪੜ੍ਹਨਿਆ ਫਿਰ ਮਹਾਰਾਜ ਕਹਿੰਦੇ ਨੇ ਜਨਮ ਸਵਾਰ ਕੇ ਜਾਓਗੇ ਬਿਲਕੁਲ ਸਵਾਰ ਕੇ ਜਾ ਚੱਲਿਆ ਫਿਰ ਬਜਾ ਕੇ ਲੋਕ ਫਿਰ ਉਸਦੀਆਂ ਗੁਣ ਗਾਉਂਦੇ ਨੇ ਉਹਦੇ ਕੀ ਕਰਕੇ ਜਾਏਗਾ ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਕਿੰਨੇ ਛੁੱਟ ਛੁੱਟ ਜਾਣਗੇ ਤੁਹਾਡੇ ਪਿੱਛੇ ਲੱਗੇ ਗੁਰਮੁਖੋ ਇਹ ਲਫਜ਼ਾਂ ਨਾਲ ਦਾਸ ਕਿਵੇਂ ਜਾ ਚੁੱਕਿਆ ਇਹ ਆਪਣੇ ਜੀਵਨ 'ਚ ਬਚਾਉਣਾ ਅੱਜ ਅਗਰ ਸੰਤਾਂ ਦਾ ਜੀਵਨ ਬਣਾ ਦਿਨ ਮਨਾ ਰਹੇ ਹਾਂ ਤਾਂ ਉਹਨਾਂ ਨੇ ਉਹ ਅੱਗੇ ਤੁਰੋਂ ਬ੍ਰਹਮ ਗਿਆਨੀ ਆਏ ਸੀ ਉਹ ਸਾਨੂੰ ਤਾਰਨ ਵਾਸਤੇ ਆਏ ਸੀ ਸਾਡਾ ਰਾਜ ਜਨਕ ਬਣਿਆ ਸੀ ਉਹ ਚਾਰ ਯੁੱਗ ਦੇ ਬ੍ਰਹਮ ਗਿਆਨੀ ਸਨ ਸੰਤ ਅਤਰ ਸਿੰਘ ਮਹਾਰਾਜ ਉਹ ਤਾਂ ਉਹਨਾਂ ਨੇ ਜਪ ਤਪ ਕਰਕੇ ਉਹਨਾਂ ਨੇ ਐਨ ਬੜਾ ਪ੍ਰਚਾਰ ਕੀਤਾ ਔਰ ਮੈਂ ਕਹਿ ਰਿਹਾ ਐਨਾ ਧਨ ਪੁੱਠਵਾ ਪ੍ਰਚਾਰ ਕੀਤਾ ਪੰਡਿਤ ਮਦਨ ਮੋਹਨ ਮਾਲਵੀ ਉਹਨਾਂ ਦਾ ਸ਼ਰਧਾਲੂ ਐਨਾ ਸ਼ਰਧਾਲੂ ਹੋ ਗਿਆ ਉਸ ਨੇ ਐਲਾਨ ਕਰ ਦਿੱਤਾ ਸੀ ਜਿਹੜੇ ਮੈਂ ਲਾਇਲਪੁਰ ਪੜ੍ਹਦਾ ਰਿਹਾ ਲਾਇਲਪੁਰ ਐਗਰੀਕਲਚਰ ਕਾਲਜ ਅਤੇ ਉਹਨੇ ਐਲਾਨ ਕਰਤਾ ਸੀ ਕਿ ਜੇ ਹਿੰਦੁਸਤਾਨ ਆਜ਼ਾਦ ਕਰਾਉਣਾ ਆ ਤਾਂ ਆਪਣਾ ਹਰ ਇੱਕ ਹਿੰਦੂ ਫਰੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।